सत श्री अकाल, तुसीं देख रहे हो सांझा टीवी। मैं हाँ तुहाडे नाल अर्शदीप ते तुहाडा सारिआं दा इस खास पेशकश दे विच स्वागत। ते इस पेशकश दे विच गलबात करांगे हमलिਆਂ ਦੇ बारे। यूक्रेन ते ਜਿਹੜੇ रूस ਦੇ ਵੱਲੋਂ हमले ਕੀਤੇ ਜਾ ਰਹੇ ਨੇ। ਜ਼ੈਲੈਂਸਕੀ ਦਾ ਦੇਸ਼ यूक्रेन रूस ਦੇ हमले ਦੇ ਕਾਰਨ ਝੰਬਿਆ ਪਿਆ ਅਤੇ ਇਹ ਸੰਘਰਸ਼ ਹੁਣ ਤੀਜੇ ਹਫ਼ਤੇ ਵਿੱਚ ਪਹੁੰਚ ਗਿਆ। 24 ਫਰਵਰੀ ਨੂੰ रूस ਅਤੇ यूक्रेन ਦੇ ਦਰਮਿਆਨ ਸ਼ੁਰੂ ਹੋਈ ਜੰਗ ਤੋਂ ਬਾਅਦ ਮੰਗਲਵਾਰ ਨੂੰ 20ਵੇਂ ਦਿਨ ਰਾਜਧਾਨੀ ਕੀਵ ਦੇ ਵਿੱਚ ਧਮਾਕੇ ਹੋਏ ਅਤੇ 2 ਲੋਕਾਂ ਦੀ ਮੌਤ ਹੋਈ। ਹਵਾਈ ਹਮਲਿਆਂ ਦੇ ਰਾਹੀਂ ਕੀਵ ਵਿੱਚ ਕੁਝ ਘਰਾਂ ਤੇ ਮੈਟਰੋ ਸਟੇਸ਼ਨਸ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਰੂਸ ਅਤੇ ਯੂਕਰੇਨ ਦੇ ਦਰਮਿਆਨ ਅੱਜ ਵੀ ਗੱਲਬਾਤ ਜਾਰੀ ਰਹੇਗੀ। ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ ਪੋਲੈਂਡ, ਸਲੋਵੇਨੀਆ ਅਤੇ ਚੈਕ ਰਿਪਬਲਿਕ ਦੇ ਪ੍ਰਧਾਨ ਮੰਤਰੀ ਵੀ ਮਿਲਣਗੇ। ਯੂਰਪੀਅਨ ਯੂਨੀਅਨ ਦੇ ਵੱਲੋਂ ਰੂਸ ਦੇ ਉੱਪਰ ਪਾਬੰਦੀਆਂ ਜਾਰੀ ਨੇ। ਰੂਸ ਨੇ ਵੀ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਸਮੇਤ ਕਈ ਆਗੂਆਂ ਉੱਪਰ ਪਾਬੰਦੀਆਂ ਲਗਾ ਦਿੱਤੀਆਂ। ਯੂਕੇ ਵੱਲੋਂ ਵੀ ਨਵੀਆਂ ਪਾਬੰਦੀਆਂ ਲਗਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਰੂਸ ਦੀ ਵੋਡਕਾ ਅਤੇ ਹੋਰ ਮਹਿੰਗੀਆਂ ਚੀਜ਼ਾਂ ਸ਼ਾਮਲ ਹਨ। ਰੂਸ ਦੇ ਵਿਦੇਸ਼ ਮੰਤਰਾਲੇ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਵਿਦੇਸ਼ ਮੰਤਰੀ ਮੈਲਨੀ ਜੋਲੀ ਅਤੇ ਰੱਖਿਆ ਮੰਤਰੀ ਅਨੀਤਾ ਆਨੰਦ ਦੇ ਨਾਂ अपनी ब्लैक लिस्ट ਵਿੱਚ शामिल कर ਦਿੱਤੇ ਨੇ। यानी ਹੁਣ ਇਹਨਾਂ ਤਿੰਨਾਂ ਨੂੰ रूस ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। ਇਸ ਤੋਂ ਇਲਾਵਾ ਕੰਜ਼ਰਵੇਟਿਵ ਪਾਰਟੀ ਦੇ ਅੰਤਰਿਮ ਲੀਡਰ ਕੈਂਡਿਸ ਬਰਗਨ, ਐਨਡੀਪੀ ਲੀਡਰ ਜਗਮੀਤ ਸਿੰਘ, ਬਲਾਕ ਲੀਡਰ ਈਵ ਫ੍ਰਾਂਸ਼ੂਆ ਬਲਾਂਸ਼ੇ ਅਤੇ ਗ੍ਰੀਨ ਪਾਰਟੀ ਦੀ ਪਾਰਮਾਨੀ ਲੀਡਰ ਐਲਿਜ਼ਾਬੈਥ ਮੇ ਨੂੰ ਵੀ ਰੂਸੀ ਸਰਜ਼ਮੀਨ ਤੇ ਪੈਰ ਰੱਖਣ ਤੋਂ ਵਰਜਿਆ ਗਿਆ। ਸਾਰੀਆਂ ਪਾਰਟੀਆਂ ਦੇ ਸੈਂਕੜੇ ਐਮਪੀਜ਼, ਯੂਕਰੇਨੀ ਕੈਨੇਡੀਅਨ ਗਰੁੱਪਸ ਦੇ ਨਾਲ ਜੁੜੇ ਕਈ ਲੀਡਰ, ਜਿਸ ਵਿੱਚ ਯੂਕਰੇਨੀਅਨ ਕੈਨੇਡੀਅਨ ਕਾਂਗਰਸ ਦੇ ਪ੍ਰੈਜ਼ੀਡੈਂਟ ਅਲੈਗਜ਼ੈਂਡਰ ਚਿਚਸ ਵੀ ਸ਼ਾਮਲ ਹਨ, ਦੇ ਨਾਮ ਬਲੈਕ ਲਿਸਟ ਵਿੱਚ ਸ਼ਾਮਲ ਕਰ ਲਏ ਗਏ ਹਨ। ਯੂਕਰੇਨ ਉੱਪਰ ਰੂਸੀ ਹਮਲੇ ਤੋਂ ਬਾਅਦ ਕੈਨੇਡਾ ਵੱਲੋਂ ਰੂਸ ਉੱਤੇ ਲਗਾਤਾਰ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ ਤੇ ਪਾਬੰਦੀਆਂ ਦੇ ਜਵਾਬ ਵਿੱਚ ਰੂਸ ਨੇ ਇਹ ਕਦਮ ਚੁੱਕ ਲਿਆ। ਕਈ ਪੱਛਮੀ ਦੇਸ਼ਾਂ ਦੇ ਨਾਲ ਮਿਲ ਕੇ ਕੈਨੇਡਾ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ, ਉਹਨਾਂ ਦੇ ਨਜ਼ਦੀਕੀਆਂ, ਕਾਰੋਬਾਰੀਆਂ ਅਤੇ ਕੁਲੀਨ ਵਰਗ ਦੇ ਸੈਂਕੜੇ ਵਿਅਕਤੀਆਂ ਤੇ ਸਖਤ ਪਾਬੰਦੀਆਂ ਲਗਾਈਆਂ ਹੋਈਆਂ ਨੇ। ਇਹਨਾਂ ਪਾਬੰਦੀਆਂ ਦੇ ਵਿੱਚ ਰੂਸ ਤੋਂ ਆਉਣ ਵਾਲੇ ਉਤਪਾਦਾਂ ਤੇ ਇੰਪੋਰਟ ਡਿਊਟੀ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ ਅਤੇ ਐਕਸਪੋਰਟ ਉੱਪਰ ਰੋਕਾਂ ਲਗਾ ਦਿੱਤੀਆਂ ਗਈਆਂ ਨੇ। ਗਲੋਬਲ ਅਰਥਚਾਰੇ ਦੇ ਨਾਲ ਰੂਸ ਨੂੰ ਤੋੜਨ ਦੇ ਲਈ ਰੂਸ ਦੇ ਬੈਂਕਿੰਗ ਸਿਸਟਮ ਤੇ ਵੀ ਬਹੁਤ ਸਖਤ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਰੂਸੀ ਅਰਥਚਾਰੇ ਦੇ ਲਈ ਇਹ ਪਾਬੰਦੀਆਂ ਭਾਵੇਂ ਮਾਰੂ ਰਹੀਆਂ ਹੋਣ, ਪਰ ਯੂਕਰੇਨ ਉੱਪਰ ਪੁਤਿਨ ਦੀਆਂ ਫੌਜਾਂ ਦੇ ਹਮਲੇ ਲਗਾਤਾਰ ਤੇਜ਼ ਹੋ ਰਹੇ ਨੇ। ਬੰਬਾਰੀ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਜਾ ਚੁੱਕੀ ਹੈ। ਤੇ ਦੂਜੇ ਪਾਸੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੇ ਵੱਲੋਂ ਹਾਊਸ ਆਫ ਕਾਮਨਸ ਨੂੰ ਸੰਬੋਧਨ ਕਰਕੇ ਇਤਿਹਾਸ ਰਚ ਦਿੱਤਾ ਗਿਆ। ਵਲਾਦੀਮੀਰ ਜ਼ੈਲੈਂਸਕੀ ਵੱਲੋਂ ਵਰਚੁਅਲ ਤੌਰ ਤੇ ਆਪਣਾ ਭਾਸ਼ਣ ਕੈਨੇਡੀਅਨ ਪਾਰਲੀਮੈਂਟ ਵਿੱਚ ਦਿੱਤਾ ਗਿਆ। ਕੈਨੇਡੀਅਨ ਪਾਰਲੀਮੈਂਟ ਨੂੰ ਸੰਬੋਧਨ ਕਰਦੇ ਹੋਏ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਟਰੂਡੋ ਅਤੇ ਕੈਨੇਡਾ ਸਰਕਾਰ ਵੱਲੋਂ ਹੁਣ ਤੱਕ ਕੀਤੀ ਮਦਦ ਦੇ ਲਈ ਸ਼ੁਕਰੀਆ ਅਦਾ ਕੀਤਾ। ਜ਼ੈਲੈਂਸਕੀ ਨੇ ਯੂਕਰੇਨ ਉੱਪਰ ਨੋ ਫਲਾਈ ਜ਼ੋਨ ਐਲਾਨੇ ਜਾਣ ਦੀ ਆਪਣੀ ਮੰਗ ਨੂੰ ਵੀ ਦੁਹਰਾਇਆ। ਯੂਕਰੇਨ ਉੱਪਰ ਰੂਸੀ ਹਮਲੇ ਦੇ ਮੁੱਦੇ ਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕੈਨੇਡੀਅਨ ਪਾਰਲੀਮੈਂਟ ਨੂੰ ਸੰਬੋਧਨ ਕੀਤਾ। ਆਪਣੇ ਜ਼ਬਰਦਸਤ ਭਾਸ਼ਣ ਦੇ ਵਿੱਚ ਉਹਨਾਂ ਨੇ ਕੈਨੇਡਾ ਸਰਕਾਰ ਨੂੰ ਯੂਕਰੇਨ ਦੀ ਹੋਰ ਮਦਦ ਕਰਨ ਦੀ ਨਿੱਜੀ ਅਪੀਲ ਕੀਤੀ। ਜ਼ੈਲੈਂਸਕੀ ਨੇ ਵੀਡੀਓ ਲਿੰਕ ਰਾਹੀਂ ਹਾਊਸ ਆਫ ਕਾਮਨਸ ਅਤੇ ਸੈਨੇਟ ਨੂੰ ਸਾਂਝੇ ਤੌਰ ਤੇ ਸੰਬੋਧਨ ਕੀਤਾ ਤੇ ਭਾਸ਼ਣ ਦੇ ਦੌਰਾਨ ਦੋਹਾਂ ਸਦਨਾਂ ਦੇ ਮੈਂਬਰਾਂ ਨੇ ਉਹਨਾਂ ਨੂੰ ਕਈ ਵਾਰ ਸਟੈਂਡਿੰਗ ਓਵੇਸ਼ਨ ਦਿੱਤੀ, ਭਾਵ ਕਈ ਵਾਰ ਉਹਨਾਂ ਦੀ ਗੱਲ ਦੇ ਸਨਮਾਨ ਦੇ ਵਿੱਚ ਖੜੇ ਹੋਏ। ਜ਼ੈਲੈਂਸਕੀ ਨੇ ਪਿਛਲੇ 20 ਦਿਨਾਂ ਤੋਂ ਚੱਲ ਰਹੇ ਰੂਸੀ ਹਮਲਿਆਂ ਅਤੇ ਇਹਨਾਂ ਹਮਲਿਆਂ ਵਿੱਚ ਮਾਰੇ ਗਏ ਸੈਂਕੜੇ ਯੂਕਰੇਨੀਅਨਜ਼ ਅਤੇ ਬੱਚਿਆਂ ਦਾ ਜ਼ਿਕਰ ਕੀਤਾ। ਆਪਣੇ ਜਜ਼ਬਾਤੀ ਭਾਸ਼ਣ ਦੇ ਵਿੱਚ ਜ਼ੈਲੈਂਸਕੀ ਨੇ ਕੈਨੇਡੀਅਨ ਸ਼ਹਿਰਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਜੇ ਰੂਸੀ ਫੌਜਾਂ ਵੈਨਕੂਵਰ ਤੇ ਕਬਜ਼ਾ ਕਰ ਲੈਣ ਜਾਂ ਸੀਐਨ ਟਾਵਰ ਨੂੰ ਨਿਸ਼ਾਨਾ ਬਣਾ ਲੈਣ ਤਾਂ ਕੈਨੇਡੀਅਨ ਲੋਕ ਕਿਸ ਤਰ੍ਹਾਂ ਮਹਿਸੂਸ ਕਰਨਗੇ। ਉਹਨਾਂ ਦੇ ਸੰਬੋਧਨ ਤੋਂ ਪਹਿਲਾਂ ਫੈਡਰਲ ਸਰਕਾਰ ਨੇ ਰੂਸੀ ਰਾਸ਼ਟਰਪਤੀ ਪੁਤਿਨ ਦੇ ਨਜ਼ਦੀਕੀ 15 ਹੋਰ ਰੂਸੀ ਅਧਿਕਾਰੀਆਂ ਤੇ ਪਾਬੰਦੀਆਂ ਲਗਾਉਣ ਦਾ ਐਲਾਨ ਕੀਤਾ ਸੀ। ਕੈਨੇਡਾ ਦੀ ਵਿਦੇਸ਼ ਮੰਤਰੀ ਮੈਲਨੀ ਜੋਲੀ ਦੇ ਮੁਤਾਬਿਕ ਪਾਬੰਦੀਸ਼ੁਦਾ ਅਧਿਕਾਰੀਆਂ ਦੇ ਵਿੱਚ ਫੌਜੀ ਮੈਂਬਰ ਤੇ ਜਨਰਲ ਸ਼ਾਮਲ ਹਨ। ਮਿਨਿਸਟਰ ਜੋਲੀ ਨੇ ਕਿਹਾ, ਅਸੀਂ ਦਿਨ ਬ ਦਿਨ ਰੂਸ ਉੱਪਰ ਆਪਣਾ ਦਬਾਅ ਵਧਾ ਰਹੇ ਹਾਂ। ਅਸੀਂ ਉਹਨਾਂ ਵਿਅਕਤੀਆਂ ਤੇ ਪਾਬੰਦੀਆਂ ਲਗਾ ਰਹੇ ਹਾਂ ਜਿਹੜੇ ਲੋਕ ਯੂਕਰੇਨ ਤੇ ਹਮਲਾ ਕੀਤੇ ਜਾਣ ਦੇ ਫੈਸਲੇ ਦੇ ਦੌਰਾਨ ਰੂਸੀ ਪ੍ਰਸ਼ਾਸਨ ਦਾ ਹਿੱਸਾ ਸਨ ਜਾਂ ਨਜ਼ਦੀਕੀ ਤੌਰ ਤੇ ਜੁੜੇ ਹੋਏ ਸਨ। ਆਓ ਸੁਣਦੇ ਹਾਂ ਜ਼ੈਲੈਂਸਕੀ ਦਾ ਭਾਸ਼ਣ। On behalf of parliamentarians and on behalf of all Canadians, it is an honor to welcome you to our House. Mr. President, Volodymyr, you are a friend. Canadians and Ukrainians are friends, and they have been for a long time. Our people share deep historical ties. In the early 20th century, a massive wave of Ukrainian immigrants came to Canada. Many of them settled in the Canadian prairies. They worked the land.
They built churches distinguished by their beautiful spires, and they helped shape Canada in significant ways. Volodymyr, in the years I've known you, I've always thought of you as a champion for democracy. And now, democracies around the world are lucky to have you as our champion. Hear, hear. You're defending the right of Ukrainians to choose their own future. And in doing so, you're defending the values that form the pillars of all free, democratic countries. And as parliamentarians united in this House today, and all Canadians, we stand with you. As friends, you can count on our unwavering and steadfast support. And now, it is my great privilege to introduce to you all the President of Ukraine, our friend, Volodymyr Zelensky. Our feelings over the last 20 days. 20 days of a full-scale aggression of Russian Federation after 8 years of fightings in Donbass region. Can you only imagine? Imagine that on 4 a.m., each of you start hearing bomb explosions, severe explosion. Justin, can you imagine hearing your children hear all these severe explosions, bombing of airport, bombing of Ottawa airport, tens of other cities of your wonderful country. Can you imagine that? You've heard about the bombings. Currently, we have 97 children that died. ਤੇ ਜ਼ੈਲੈਂਸਕੀ ਦੇ ਭਾਸ਼ਣ ਤੋਂ ਬਾਅਦ ਪਾਰਲੀਮੈਂਟ ਦੇ ਦੋਹੇ ਸਦਨਾਂ ਦੇ ਸਪੀਕਰਾਂ ਨੇ ਵੀ ਸੰਬੋਧਨ ਕੀਤਾ। ਇਸ ਤੋਂ ਬਾਅਦ ਕੈਨੇਡਾ ਦੀ 3 ਮੁੱਖ ਵਿਰੋਧੀ ਧਿਰ ਦੇ ਲੀਡਰਾਂ ਅਤੇ ਗ੍ਰੀਨ ਪਾਰਟੀ ਦੇ ਇੱਕ ਮੈਂਬਰ ਨੇ ਵੀ ਹਾਊਸ ਨੂੰ ਸੰਬੋਧਨ ਕੀਤਾ। ਪਾਰਲੀਮੈਂਟ ਦੀ ਕਾਰਵਾਈ 21 ਮਾਰਚ ਤੱਕ ਆਯੋਜਿਤ ਨਹੀਂ ਹੋਣੀ ਸੀ, ਪਰ ਜ਼ੈਲੈਂਸਕੀ ਦੇ ਸੰਬੋਧਨ ਦਾ ਆਯੋਜਨ ਕਰਨ ਦੇ ਲਈ ਹਾਊਸ ਸਪੀਕਰ ਐਂਥਨੀ ਰੋਟਾ ਨੇ ਵਿਸ਼ੇਸ਼ ਬੇਨਤੀ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਹੀਨੇ ਜ਼ੈਲੈਂਸਕੀ ਨੇ ਬ੍ਰਿਟਿਸ਼ ਹਾਊਸ ਆਫ ਕਾਮਨਸ ਨੂੰ ਵੀ ਸੰਬੋਧਨ ਕੀਤਾ ਸੀ ਅਤੇ ਉਹ ਹੁਣ ਅਮਰੀਕੀ ਪਾਰਲੀਮੈਂਟ ਨੂੰ ਵੀ ਸੰਬੋਧਨ ਕਰਨਗੇ। ਯੂਕਰੇਨੀ ਅਤੇ ਰੂਸੀ ਅਧਿਕਾਰੀਆਂ ਦੇ ਦਰਮਿਆਨ ਗੱਲਬਾਤ ਦੁਬਾਰਾ ਹੋ ਰਹੀ ਹੈ ਤੇ ਦੁਬਾਰਾ ਇਸ ਗੱਲ ਦਾ ਕੀ ਸਿੱਟਾ ਨਿਕਲਣਾ, ਇਸ ਤੇ ਵੀ ਸਾਰਿਆਂ ਦੀਆਂ ਅੱਖਾਂ ਟਿਕੀਆਂ ਹੋਈਆਂ ਨੇ। ਤੇ ਉਧਰ ਐਨਡੀਪੀ ਲੀਡਰ ਅਤੇ ਪ੍ਰਧਾਨ ਮੰਤਰੀ ਨੇ ਜ਼ੈਲੈਂਸਕੀ ਦੇ ਭਾਸ਼ਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। We've heard some incredibly inspirational words from President Zelensky a number of times. He's moved people to tears. He's been an incredible force of nature in resisting the Russian aggression and violence and the war crimes that we've seen. So we're looking forward to hearing his words. Hopefully inspires more action. Canada has done its part and will continue to push to do more. So we're looking forward to hearing his words and expressing our solidarity with the people of Ukraine. We've seen some good steps around sanctions. We want to see those mount or those even more sanctions imposed. And we understand that that's going to be announced today in Prime Minister Trudeau's speech. And so we're looking forward to hearing those additional sanctions. What we're doing today is getting an opportunity to show how much Canadians are supportive of Ukraine and of President Zelensky, while at the same time being able to hear directly from him as he speaks about what's happening in his country and demonstrate that across party lines, across the country, we stand with Ukraine. I continue to speak with him regularly about things that we can do, and we will continue to work on those. Merci tout le monde. ਉੱਤਰੀ ਯੂਰਪੀ ਦੇਸ਼ਾਂ ਦੇ ਨਾਲ ਗੱਲਬਾਤ ਕਰਦਿਆਂ ਜ਼ੈਲੈਂਸਕੀ ਨੇ ਰੂਸ ਦੇ ਨਾਲ ਵਪਾਰ ਤੇ ਮੁਕੰਮਲ ਪਾਬੰਦੀ ਲਗਾਉਣ ਦੀ ਮੰਗ ਵੀ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਤੱਕ ਲਗਾਈਆਂ ਆਰਥਿਕ ਪਾਬੰਦੀਆਂ ਰੂਸ ਨੂੰ ਰੋਕਣ ਲਈ ਕਾਫੀ ਨਹੀਂ ਹਨ। ਜ਼ੈਲੈਂਸਕੀ ਨੇ ਯੂਰਪੀ ਦੇਸ਼ਾਂ ਦੀ ਸਾਂਝੀ ਫੋਰਸ ਨੂੰ ਕਿਹਾ ਕਿ ਸਾਨੂੰ ਇਹ ਮੰਨਣਾ ਪਵੇਗਾ ਕਿ ਰੂਸ ਇੱਕ ਗੁੰਡਾ ਰਾਜ ਹੈ ਤੇ ਉਸ ਨਾਲ ਵਪਾਰ ਤੇ ਪਾਬੰਦੀ ਹੋਣੀ ਚਾਹੀਦੀ ਹੈ। ਕੈਨੇਡਾ ਸਰਕਾਰ ਦਾ ਕਹਿਣਾ ਹੈ ਕਿ ਰੂਸ ਵੱਲੋਂ 2014 ਦੇ ਵਿੱਚ ਕ੍ਰੀਮੀਆ ਤੇ ਕੀਤੇ ਕਬਜ਼ੇ ਤੋਂ ਬਾਅਦ ਕੈਨੇਡਾ ਰੂਸ ਦੇ 900 ਤੋਂ ਵੱਧ ਵਿਅਕਤੀਆਂ ਤੇ ਅਦਾਰਿਆਂ ਤੇ ਪਾਬੰਦੀ ਲਗਾ ਚੁੱਕਿਆ ਹੈ।
ਹੁਣ ਦੂਜੇ ਪਾਸੇ ਰੂਸ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਕੈਨੇਡੀਅਨ ਲੀਡਰਸ ਅਤੇ ਅਧਿਕਾਰੀਆਂ ਤੇ ਲਗਾਈਆਂ ਪਾਬੰਦੀਆਂ ਬਾਰੇ ਜਾਰੀ ਜਿਹੜਾ ਬਿਆਨ ਹੈ ਉਸ ਦੇ ਮੁਤਾਬਕ ਮੌਜੂਦਾ ਕੈਨੇਡਾ ਸਰਕਾਰ ਦੀ ਕਾਨੂੰਨੀ ਦੁਸ਼ਮਣੀ ਸਾਡੇ ਸਬਰ ਦਾ ਲੰਮੇ ਸਮੇਂ ਤੋਂ ਇਮਤਿਹਾਨ ਲੈ ਰਹੀ ਹੈ ਅਤੇ ਉਸ ਦੇ ਜਵਾਬ ਵਿੱਚ ਅਸੀਂ ਇਹ ਕਦਮ ਚੁੱਕਣ ਦੇ ਲਈ ਮਜਬੂਰ ਹੋਏ ਹਾਂ। ਰੂਸ ਖਿਲਾਫ ਚੁੱਕੇ ਹਰ ਕਦਮ, ਹਰ ਹਮਲੇ, ਭਾਵੇਂ ਉਹ ਰੂਸੀ ਡਿਪਲੋਮੈਟਿਕ ਮਿਸ਼ਨਾਂ ਤੇ ਹੋਵੇ, 에ਅਰਬੇਸ ਬੰਦ ਕਰਨਾ ਹੋਵੇ ਜਾਂ ਕੈਨੇਡਾ ਵੱਲੋਂ ਦੁਵੱਲੇ ਆਰਥਿਕ ਰਿਸ਼ਤਿਆਂ ਨੂੰ ਤੋੜਨ ਦੀ ਗੱਲ ਹੋਵੇ, ਰੂਸ ਵੱਲੋਂ ਹਰ ਕਾਰਵਾਈ ਦਾ ਨਿਰਣਾਇਕ ਜਵਾਬ ਦਿੱਤਾ ਜਾਵੇਗਾ। ਹੁਣ ਰੂਸੀ ਡਿਪਲੋਮੈਟਿਕ ਮਿਸ਼ਨਾਂ ਤੇ ਕਿਸੇ ਹਮਲੇ ਦੀ ਕੋਈ ਖਬਰ ਨਹੀਂ, ਸਗੋਂ ਆਟਵਾ ਦੇ ਵਿੱਚ ਰੂਸ ਦੇ ਦੂਤਾਵਾਸ ਮੂਹਰੇ ਸ਼ਾਂਤਮਈ ਮੁਜ਼ਾਹਰੇ ਕੀਤੇ ਗਏ ਸਨ। ਦੂਜੇ ਪਾਸੇ ਟਰੂਡੋ ਦੇ ਬੁਲਾਰੇ ਨੇ ਇਸ ਮਾਮਲੇ ਤੇ ਟਿੱਪਣੀ ਦਿੰਦਿਆਂ ਕਿਹਾ ਕਿ ਰੂਸੀ ਬਲੈਕ ਲਿਸਟ ਵਿੱਚ ਸ਼ਾਮਿਲ ਹੋਣ ਨਾਲ ਪ੍ਰਧਾਨ ਮੰਤਰੀ ਪਰੇਸ਼ਾਨ ਨਹੀਂ ਹਨ। ਬੁਲਾਰੇ ਨੇ ਕਿਹਾ ਕਿ ਰੂਸ ਦਾ ਇੱਕੋ ਇੱਕ ਜਵਾਬ ਜਿਸ ਵਿੱਚ ਅਸੀਂ ਦਿਲਚਸਪੀ ਰੱਖਦੇ ਹਾਂ ਉਹ ਹੈ ਯੂਕਰੇਨ ਵਿੱਚ ਗੈਰ ਕਾਨੂੰਨੀ ਬੇਲੋੜੀ ਜੰਗ ਦਾ ਤੁਰੰਤ ਅੰਤ। ਉਦੋਂ ਤੱਕ ਕੈਨੇਡਾ ਅਤੇ ਸਾਡੇ ਸਹਿਯੋਗੀ ਰੂਸ ਅਤੇ ਬੈਲਾਰੂਸ ਦੇ ਵਿੱਚ ਪੁਤਿਨ ਅਤੇ ਉਸਦੇ ਸਮਰਥਕਾਂ ਤੇ ਪਾਬੰਦੀਆਂ ਲਗਾਉਣਾ ਜਾਰੀ ਰੱਖਣਗੇ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਉਸ ਨੂੰ ਰੂਸੀ ਕਾਰਵਾਈ ਤੇ ਕੋਈ ਹੈਰਾਨੀ ਨਹੀਂ ਹੋਈ ਹੈ ਅਤੇ ਕੈਨੇਡਾ ਪਾਬੰਦੀਆਂ ਲਗਾਉਣ ਦਾ ਸਿਲਸਿਲਾ ਜਾਰੀ ਰੱਖੇਗਾ। I'm not surprised and I won't back down. I think what we need to do is continue every day, every week to announce sanctions like we did just today. When we do so in coordination with the G7 ministers of foreign affairs. This is through our different diplomatic channels, and we're coordinating. That being said, we know we have to do more. And we know that our sanctions must go really around Putin and in targeting Putin himself, which we have done. But we, as I mentioned on the question of the no-fly zone, we're in creative mode. We want to make sure that we have as strong sanctions as possible because we know they work and we know we have to continue that economic pressure. Like I mentioned, we need to make sure, first and foremost, on the lethal weapon side, we need to continue our deliveries. My colleague, Minister Anand, is doing a fantastic job on that. On the question of sanctions, we need to do more. We will be doing more. My team and I are on it, and we're working with our G7 ministers as well, and working with Chrystia Freeland, Minister of Finance, on it. What we need to do also, we need to continue diplomatically speaking to isolate Russia and put maximum pressure. We're doing that in different forums across the board, but we're looking also at other scenarios to isolate Russia. ਇਹ ਪਹਿਲੀ ਵਾਰ ਨਹੀਂ ਹੈ ਜਦੋਂ ਰੂਸ ਨੇ ਕੈਨੇਡੀਅਨ ਅਧਿਕਾਰੀਆਂ ਤੇ ਪਾਬੰਦੀ ਲਗਾਈ ਹੋਵੇ। ਡਿਪਟੀ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਤੇ 2014 ਵਿੱਚ ਵੀ ਪਾਬੰਦੀ ਲਗਾਈ ਗਈ ਸੀ। ਉਸ ਵੇਲੇ ਫਰੀਲੈਂਡ ਇੱਕ ਪੱਤਰਕਾਰ ਸਨ ਜੋ ਕਈ ਸਾਲਾਂ ਤੋਂ ਰੂਸ ਵਿੱਚ ਹੀ ਰਹਿ ਰਹੇ ਸਨ। 2014 ਵਿੱਚ ਕ੍ਰੀਮੀਆ ਤੇ ਰੂਸ ਦੇ ਕਬਜ਼ੇ ਦੇ ਮੱਦੇਨਜ਼ਰ ਕੈਨੇਡਾ ਵੱਲੋਂ ਰੂਸ ਉੱਪਰ ਪਾਬੰਦੀਆਂ ਲਗਾਉਣ ਦੇ ਜਵਾਬ ਵਿੱਚ ਰੂਸ ਨੇ ਖਾਮੋਸ਼ੀ ਨਾਲ ਫਰੀਲੈਂਡ ਦਾ ਨਾਮ ਬਲੈਕ ਲਿਸਟ ਵਿੱਚ ਪਾ ਦਿੱਤਾ ਸੀ। 2017 ਦੇ ਵਿੱਚ ਰੂਸੀ ਮੰਤਰਾਲੇ ਦੇ ਇੱਕ ਬੁਲਾਰੇ ਨੇ ਫਰੀਲੈਂਡ ਅਤੇ ਕਈ ਹੋਰ ਨਾਵਾਂ ਨੂੰ ਬਲੈਕ ਲਿਸਟ ਵਿੱਚ ਸ਼ਾਮਿਲ ਕੀਤੇ ਜਾਣ ਦੀ ਪੁਸ਼ਟੀ ਕੀਤੀ ਸੀ ਤੇ ਕਿਹਾ ਸੀ ਕਿ ਜਦੋਂ ਤੱਕ ਕੈਨੇਡਾ ਰੂਸ ਉੱਪਰ ਪਾਬੰਦੀਆਂ ਨਹੀਂ ਹਟਾਉਂਦਾ ਇਹ ਨਾਂ ਬਲੈਕ ਲਿਸਟ ਵਿੱਚ ਸ਼ਾਮਿਲ ਰਹਿਣਗੇ। ਫਰੀਲੈਂਡ ਨੇ ਰੂਸੀ ਪਾਬੰਦੀਆਂ ਦਾ ਜਵਾਬ ਵਿੱਚ ਕਿਹਾ ਸੀ ਕਿ ਰੂਸ ਦੀ ਬਲੈਕ ਲਿਸਟ ਵਿੱਚ ਆਪਣਾ ਨਾਂ ਸ਼ਾਮਿਲ ਕੀਤੇ ਜਾਣਾ ਉਸ ਲਈ ਮਾਣ ਵਾਲੀ ਗੱਲ ਹੈ। ਪਿਛਲੇ ਸਾਲ ਰੂਸ ਨੇ ਜਸਟਿਸ ਮਿਨਿਸਟਰ ਡੇਵਿਡ ਲੈਮਟੀ, RCMP ਕਮਿਸ਼ਨਰ ਬ੍ਰੈਡਾ ਲੋਕੀ, ਇੰਟਰਗਵਰਨਮੈਂਟਲ ਅਫੇਅਰਸ ਮਿਨਿਸਟਰ ਡੋਮਿਨਿਕ ਲੈਬਲੋਂ ਅਤੇ ਰਾਸ਼ਟਰੀ ਸੁਰੱਖਿਆ ਵਿਭਾਗ ਦੇ ਉੱਚ ਅਧਿਕਾਰੀ ਜੋਡੀ ਥਾਮਸ ਸਮੇਤ ਕਈ ਹੋਰ ਸਰਕਾਰੀ ਅਧਿਕਾਰੀਆਂ ਤੇ ਪਾਬੰਦੀਆਂ ਲਗਾ ਦਿੱਤੀਆਂ ਸਨ। ਰੂਸ ਵੱਲੋਂ ਮਨੁੱਖੀ ਅਧਿਕਾਰਾਂ ਦੇ ਕਾਨ ਅਤੇ ਵਿਰੋਧੀ ਲੀਡਰ ਅਲੈਕਸੀ ਨੈਵਲਨੀ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਅਤੇ ਜੇਲ੍ਹ ਵਿੱਚ ਸੁੱਟਣ ਤੋਂ ਬਾਅਦ ਕੈਨੇਡਾ ਨੇ ਰੂਸ ਉੱਪਰ ਕਈ ਪਾਬੰਦੀਆਂ ਲਗਾਈਆਂ ਸਨ ਅਤੇ ਇਸ ਦੇ ਜਵਾਬ ਵਿੱਚ ਹੀ ਰੂਸ ਨੇ ਦਰਜਨਾਂ ਕੈਨੇਡੀਅਨ ਅਧਿਕਾਰੀਆਂ ਤੇ ਪਾਬੰਦੀ ਲਗਾਈ ਸੀ। ਟਰੂਡੋ, ਜੋਲੀ, ਆਨੰਦ ਤੋਂ ਇਲਾਵਾ ਰੂਸ ਨੇ US ਪ੍ਰੈਜ਼ੀਡੈਂਟ ਜੋ ਬਾਈਡਨ, ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ, ਬਾਈਡਨ ਦੇ ਬੇਟੇ ਹੰਟਰ, ਸਾਬਕਾ ਰਾਸ਼ਟਰਪਤੀ ਉਮੀਦਵਾਰ ਹਿਲੇਰੀ ਕਲਿੰਟਨ, CIA ਦੇ ਮੁਖੀ ਵਿਲੀਅਮ ਬਰਨਸ ਅਤੇ ਵਾਈਟ ਹਾਊਸ ਪ੍ਰੈਸ ਸੈਕਟਰੀ ਜੇਨ ਸਾਕੀ ਨੂੰ ਵੀ ਬਲੈਕ ਲਿਸਟ ਵਿੱਚ ਸ਼ਾਮਿਲ ਕੀਤਾ ਹੈ। ਤੇ ਉਧਰ ਫੌਕਸ ਨਿਊਜ਼ ਦੇ ਕੈਮਰਾਮੈਨ ਪੈਰੇ ਜਾਕਰ ਸਾਕੀ ਦੀ ਕੀਵ ਹਮਲੇ ਦੇ ਦੌਰਾਨ ਮੌਤ ਹੋ ਗਈ। ਉਹਨਾਂ ਦੇ ਇੱਕ ਸਾਥੀ ਬੈਂਜਾਮਿਨ ਹਾਲ ਵਿੱਚ ਜ਼ਖਮੀ ਹਨ। ਫੌਕਸ ਨਿਊਜ਼ ਦੇ CEO ਸੁਜੈਨ ਸਕਾਟ ਨੇ ਕਿਹਾ ਕਿ ਪੈਰੇ ਨੇ ਫੌਕਸ ਨਿਊਜ਼ ਦੇ ਲਈ ਇਰਾਕ, ਅਫਗਾਨਿਸਤਾਨ, ਸੀਰੀਆ ਸਮੇਤ ਕਈ ਮਹੱਤਵਪੂਰਨ ਯੁੱਧ ਕਵਰ ਕੀਤੇ ਹਨ।
ਮੰਗਲਵਾਰ ਨੂੰ ਕੀਵ ਉੱਪਰ ਹੋਏ ਹਮਲੇ ਵਿੱਚ 2 ਹੋਰ ਨਾਗਰਿਕਾਂ ਦੀ ਵੀ ਮੌਤ ਹੋਈ, ਜਿਸ ਤੋਂ ਬਾਅਦ ਸ਼ਹਿਰ ਵਿੱਚ ਵੀਰਵਾਰ ਤੱਕ ਕਰਫਿਊ ਦੀ ਘੋਸ਼ਣਾ। ਸ਼ਹਿਰ ਦੇ ਮੇਅਰ ਵਿਤਾਲੀ ਨੇ ਬੰਬਾਰੀ ਤੋਂ ਬਾਅਦ ਸ਼ਹਿਰ ਵਿੱਚ 35 ਘੰਟਿਆਂ ਦੇ ਕਰਫਿਊ ਦਾ ਐਲਾਨ ਕਰ ਦਿੱਤਾ। ਉਹਨਾਂ ਆਖਿਆ ਕਿ ਕੀਵ ਦੇ ਸਮੇਂ ਮੁਤਾਬਿਕ ਮੰਗਲਵਾਰ ਰਾਤ 8 ਵਜੇ ਤੋਂ ਵੀਰਵਾਰ ਸਵੇਰ 7 ਵਜੇ ਤੱਕ ਕਰਫਿਊ ਰਹੇਗਾ। ਇਸ ਦੌਰਾਨ ਬੰਕਰਾਂ ਤੋਂ ਇਲਾਵਾ ਸ਼ਹਿਰ ਵਿੱਚ ਕਿਤੇ ਵੀ ਇੱਕ ਤੋਂ ਦੂਸਰੀ ਜਗ੍ਹਾ ਜਾਣ ਦੀ ਮਨਾਹੀ ਹੈ। ਇਸ ਤੋਂ ਅੱਗੇ ਆਖਿਆ ਗਿਆ ਕਿ ਦੇਸ਼ ਦੀ ਰਾਜਧਾਨੀ ਯੂਕਰੇਨ ਦਾ ਦਿਲ ਹੈ ਅਤੇ ਇਸ ਦੀ ਰੱਖਿਆ ਕੀਤੀ ਜਾਵੇਗੀ। ਅੱਜ ਇੱਕ ਮੁਸ਼ਕਿਲ ਅਤੇ ਖਤਰਨਾਕ ਪਲ ਹੈ, ਇਸ ਲਈ ਅਸੀਂ ਕੀਵ ਦੇ ਲੋਕਾਂ ਤੇ ਅਗਲੇ 2 ਦਿਨਾਂ ਤੱਕ ਰਹਿਣ ਦੀ ਅਪੀਲ ਕਰਦੇ ਹਾਂ। ਆਖਿਰ ਅਗਲੇ ਕਿੰਨੇ ਕੁ ਹੋਰ ਦਿਨ ਲੋਕਾਂ ਨੂੰ ਪਾਬੰਦੀਆਂ 'ਚ ਰਹਿਣਾ ਪਵੇਗਾ, ਹਮਲੇ ਸਹਿਣੇ ਪੈਣਗੇ। ਹਮਲੇ, ਪਾਬੰਦੀਆਂ, ਤਰਲਿਆਂ, ਸ਼ਰਨਾਰਥੀਆਂ ਦੇ ਵਿਚਕਾਰ ਕਈ ਲੱਖਾਂ ਲੋਕ ਉੱਜੜ ਗਏ ਅਤੇ ਕਈ ਜਾਨਾਂ ਗਵਾ ਬੈਠੇ। ਇਸ ਸਭ ਦਾ ਕੀ ਹੱਲ ਹੈ? ਇਹ ਸਾਰਿਆਂ ਦੇ ਮੂੰਹ ਵਿੱਚ ਇਹੀ ਸਵਾਲ ਹੈ। ਰੂਸ ਦੇ ਯੂਕਰੇਨ ਉੱਪਰ ਹਮਲੇ ਦੇ ਕਈ ਦਿਨਾਂ ਬਾਅਦ ਅਜਿਹੀਆਂ ਤਸਵੀਰਾਂ ਆ ਰਹੀਆਂ ਨੇ ਜਿਸ ਵਿੱਚ ਲੱਖਾਂ ਲੋਕ ਆਪਣਾ ਘਰ ਛੱਡ ਕੇ ਜਾਂਦੇ ਦੇਖੇ ਜਾ ਰਹੇ ਨੇ। ਯੂਕਰੇਨ ਦੇ ਪੂਰਬੀ ਹਿੱਸੇ ਵਿੱਚ ਜ਼ਿਆਦਾ ਹਮਲੇ ਹੋ ਰਹੇ ਨੇ ਤੇ ਇੱਥੇ ਇਮਾਰਤਾਂ ਵੀ ਤਬਾਹ ਹੋ ਰਹੀਆਂ ਨੇ। ਇਸ ਤਬਾਹੀ ਦਾ ਆਖਿਰ ਕੀ ਅੰਤ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਅਸੀਂ ਇਨਫੋਰਮੇਸ਼ਨ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।